सलामुअलैकम जी, की हाल है यारा दोस्तों मित्रां भरावां दा। सुलेमान गल कर रहे हैं, कबूतर जिंद जान तो। कबूतर जिंद जान, पाकिस्तान जिंदाबाद। तो उस्ताद मोहनवाल घुमन साहब को आए हैं, इन्हों के शागिर्द आए ने जी। वाला साहब की ना कबाल वाला बिलाल वाला सॉरी तो बिलाल वाला साहब आए ने, काफ़ी बल्कि शागिर्द आए ने, योगदार योग आते ही गए ने। तो काफ़ी मिठाई वगैरह काफ़ी तोहफे तवैफ लैके आए ने, ते और उन्होंने ताड़ा तारफ कराने हैं। बेटा जी दसो की कहना चाहते उस्ताद होरां दे बारे जी। शौक कर रहे हैं 2006-07 तो, उस्ताद एक अच्छा तलाश करते बड़ी देर तो। 2006 तो तुसी लगे शौक करन? शौक करने हैं 2006 तो। ठीक है, बड़े उस्ताद वेखे ने जिहड़ा बड़ियां जगह ते गए हैं, शौक भी कीता जी जी। उस्ताद घरां दे कबूतर ने जिन्ना बटेरियां नूं शर्मीलियां दे विच पाक पचाई एक अपनी नसल दी, उस तो बाद हर बंदे को तुसी टुर जांदे हो, पैसे जेब च पाओ कबूतर मिल जाणगे। उस्ताद घरां प्यार नाल कबूतर दित्ता किसी शागिर्द नूं, किसी दोस्त नूं कबूतर वेचिया नहीं अपनी छत तो, कोई वेचे तो उहदी मर्जी है। ठीक, फिर लोग आते हैं मैदान दे विच, लाहौर के उस्ताद बड़े बड़े व्डे कबूतर बेच रहे हैं मैदान, जो उड के आते हैं उस्ताद घर का हर साल इतने 6 महीने बाद मैदान लगता है, दुनिया वेंदी है दूर दूर तक आके। ठीक है, जरा परिंदा उड के आए आके पवे जी, तो दुनिया वेंदी उस परिंदे को पता फिर लगता है कबूतर उड के आया। सखी साहब को तुम टुर जो बेचते हैं उन्होंने छत के उत्ते कबूतर उड़ते कोई नहीं है, उड़ाते नहीं है अपनी छत तो। मियाँ साहब को टुर जो कबूतर बेचते उन्होंने अपनी छत जी उत्तर कबूतर कोई नहीं उड़ते। उस्ताद घर के कबूतर ने हर साल इतने उड के बेंदे ने, दुनिया बेंदी होना लेकिन मुल नहीं बेचते, फ्री बेचते प्यार दे नाल किसी ने देन तो लैदा करते। ठीक हो, ठीक हो। तो बेमिसाल कबूतर ने उस्ताद घर के, बिल्कुल सही। क्यों उस्ताद जी, तो कितनी देर चो तुम शागिर्दी चो? असी पहलों मुहब्बत से उस्ताद घर 2019 तो लाके शागिर्दी की, 2020 अपने इलाके के टूरनामेंट सीधिया बाजिया सारिया सब विन की। अच्छा, माशा आयो इकबाल साहब, तुम आओ जरा, तो कोई इन्हों को टिप भी लेने उस्ताद जमशेद साहब को, भाई इकबाल को, क्योंकि हर मूवी से उस्ताद जमशेद और शेरा साहब टिप देंगे ने, तो अज उस तरह ही अज इन्हों को फिर लवेंगे, क्योंकि अज खलीफा साहब नाल आए ने सियालकोट संभड़ियाल, तो खलीफा साहब को एक टिप लें। खलीफा साहब अज के कोई मौजूद बेच दौ कोई टिप, जिमें कबूतर के गले बड़े खराब होंगे ने, पोर्टर रोक जाते हैं बाजी वाले नहीं, जोड़े वैसे कबूतर पोर्टर रोकते हैं उन्होंने बारे खलीफा जी कोई दसो। अज देखो जी, अजक का जो मामला है ना दाने के बड़ी खराबी आ रही है, दाना दवाई वाला आ रहा वा, कुछ दोस्त भाव जी पा देंगे अल करते मारे। ठीक हो गए, उन्होंने धोते नहीं देखते नहीं, ठीक है, दाने धो के दाना अच्छा लवो, उन्होंने धो के इस्तेमाल करो, दो तीन पानी कटो, उन्होंने निचोड़ो सुखाओ, उन्होंने इस तरह दाना इस्तेमाल करो। रही गल जो पोर्ट कोई कबूतर रोक जाता है तो दुनिया हर बंदे को अपना अपना फन ले, लेकिन असा जो अपना फन इसमाया सौखा जहा फन है साढ़े को, ठीक है, जिन्हों जिन्ना फैद मिलना असा फ्लैजल का सिरप देने, दो दाने वी लाची से चित के देने, फ्लैजल का सिरप ते दो दाने वड्डी सिरप, ये भी दसो ना किन्ने सीसी दे रहे हो? एक सीसी सिरप दे दियो, सादा पानी एक सीसी नाल दे दियो नीड। अच्छा, उन दाना नहीं उस कबूतर नु कोई दिहाड़ी पाउणा, उन भोरे छोरे पा दो, पर भोरे पाओ, साडा ते यकीन है इस चीज ते, बाकी हर दुनिया को अपना अपना फल है। ठीक हो गया, ਤਾਡਾ ਮਤਲਬ ਹੈ ਕਿ ਦੋ ਦਾਣੇ ਲਾਚੀ ਦੇ ਮੋਟੀ ਲਾਚੀ ਦੇ, ਹਾਂਜੀ, ਚਿੱਤ ਕੇ ਦੇ ਕੇ ਤੇ ਸਿਰਪ ਦੇ ਦੇਣਾ ਫਲੈਜਲ ਦਾ, ਪਾ ਇੱਕ ਸੀਸੀ, ਇੱਕ ਸੀਸੀ ਸਾਦਾ ਪਾਣੀ ਨਾਲ ਦੇ ਦਿਓ, ਨਾਲ ਪਾਣੀ ਵੀ ਦੇ ਦਿਓ ਇੱਕ ਸੀਸੀ, ਦੋ ਸੀਸੀ ਹੋ ਗਿਆ। ਇਹ ਕਿਦੋਂ ਦੇਣਾ, ਕਿਹੜੇ ਵੇਲੇ ਦੇਣਾ? ਇਹ ਸਵੇਰ ਦੇ ਆਰ ਬੈਠਾ ਤੇ ਚੱਲ ਲੱਗਦਾ ਤੁਹਾਡੇ ਕਬੂਤਰ ਨੇ ਪਾਣੀ ਡੱਕਿਆ, ਉਹਨੂੰ ਕੋਟ ਪਟਾ ਕੇ ਸਾਫ਼ ਕਰਕੇ ਦੇ ਦਿਓ, ਇਨਸ਼ਾਅੱਲਾ ਠੀਕ ਹੋ ਜੇ, ਦੋ ਦਫਾ ਦੇਣਾ ਇਨਸ਼ਾਅੱਲਾ ਤਾਲਾ ਸਾਫ਼ ਹੋ ਜੇ। ਠੀਕ ਹੋ ਗਿਆ, ਠੀਕ ਹੋ ਗਿਆ, ਮਿਹਰਬਾਨੀ। ਦੇਖੋ ਜੀ, ਇਹ ਪਹਿਲੇ ਗੱਲ ਕੀਤੀ, ਅੱਗੋ ਹਰ ਬੰਦੇ ਕੋ ਆਪਣਾ ਆਪਣਾ ਫਨ ਦੇ, ਆਪਣਾ ਸਾਡਾ ਇਹ ਤੇ ਯਕੀਨ ਹੈ ਜੋ ਸਾਡੇ ਕੋ ਇਹ ਚੱਲ ਪਾ। ਮਿਹਰਬਾਨੀ, ਸ਼ੁਕਰੀਆ। ਲਓ ਜੀ, ਇੱਧਰ ਆਓ ਉਸਤਾਦ ਸਾਹਿਬ ਵੱਲ। ਉਸਤਾਦ ਸਾਹਿਬ, ਕੋਈ ਜਿਵੇਂ ਤੁਹਾਡਾ ਚੱਲਣ ਡਿਆ ਸੀ ਪਿੱਛੇ ਇੱਕ ਮੁਸਤਵਾਡੇ ਵਾਲੇ ਨਾਲ, ਕੋਈ ਐਸਾ ਰੌਲਾ ਚੱਲਣ ਡਿਆ ਕੋਈ ਸੋਸ਼ਲ ਮੀਡੀਆ 'ਤੇ, ਕੋਈ ਉਹਦੇ ਬਾਰੇ 'ਚ ਕਹਿਣਾ ਚਾਹੋ ਜਾਂ ਕੋਈ ਐਸੀ ਗੱਲਬਾਤ, ਜ਼ਾਰੇ ਖਿਆਲ ਤੁਹਾਡਾ? ਕੋਈ ਨਹੀਂ, ਇੰਨਾ ਰੌਲਾ ਨਹੀਂ, ਇੱਕ ਦਿਨ ਆਏ ਸੀ ਇੱਥੇ ਰੌਲਾ ਤਾਂ ਕੋਈ, ਅਤੇ ਅਸੀਂ ਉਹਨਾਂ ਨੇ ਕੋਈ ਜਵਾਬ ਹੀ ਨਹੀਂ ਦਿੱਤਾ। ਜੀ ਜੀ, ਉਹ ਆਏ ਸੀ ਸਰਕਾਰੀ ਪੁਲਿਸ ਲਾ ਕੇ, ਬੁਲਾਇਆ ਹੋਰ ਨਾਲ ਵੀ ਲੱਗੇ। ਠੀਕ ਹੈ,
ਠੀਕ ਹੋ ਗਏ ਉੱਪਰ ਸਾਹਿਬ ਉਹ ਘਰ ਜਾ ਕੇ ਉਹਨਾਂ ਕਹਿ ਵੀ ਆਪਾਂ ਜੀ ਨਹੀਂ ਸਹੀ ਲੱਗੀ ਹੈ ਸਾਡੀ ਕੌਂਸਲ ਅੱਛਾ ਜਿਹੜਾ ਠੀਕ ਹੋ ਗਿਆ ਦੋ ਸਾਹ ਗਿਆ ਸੀ ਉਹ ਪਾਦੀ ਫਿਰ ਪਿਛਲੀ ਦੇ ਅੱਛਾ ਪਿਛਲੀ ਦੇ ਜਦੋਂ ਫਿਰ ਅੱਗੋਂ ਨਹੀਂ ਪਾਦੀ ਗੱਲ ਹੈ ਜਦੋਂ ਤੁਸੀਂ ਇੱਕ ਵਾਰ ਜਾ ਕੇ ਮੁਕਰ ਗਏ ਉਹ ਪਾਦੀ ਲਾ ਕੇ ਦੇਣੀ ਪੈਣੀ ਠੀਕ ਹੋ ਗਿਆ ਰੌਲਾ ਕੋਈ ਰੌਲਾ ਨਹੀਂ ਸਾਡੇ ਨਾਲ बगैर वेखे ही किसी सिफारिश ना कि शिगिर्द किया ਸਾਰਾ ਦਰਵਾਜ਼ਾ ਖੁੱਲ੍ਹਾ ਸਾਡਾ ਅੱਛਾ ਜੀ ਜਦੋਂ ਪਿਆਰ ਕਰਦਾ ਉਹ ਪਾਰ ਲੱਗ ਜਾਂਦਾ ਜਾਂ ਨਹੀਂ ਕਰਦਾ ਨਹੀਂ ਪਤਾ ਕੋਈ ਇੱਡਾ ਕੋਈ ਇਹਨਾਂ ਦਾ ਪੁੱਤਰ ਵੀ ਨਹੀਂ ਨਾ ਸਾਹਮਣੇ ਬਸ ਪੁੱਛਦੇ ਪੁੱਛਦੇ ਹੋਰ ਬਸ ਕੋਈ ਦਿਲ ਦੀ ਗੱਲ ਹੁੰਦੀ ਮੰਨਣ ਦੀ ਗੱਲ ਹੁੰਦੀ ਪੀਰ ਕਾਮਲ ਕੇ ਯਕੀਨ ਕਾਮਲ ਯਕੀਨ ਅਸੀਂ ਵੀ ਦੱਸਦੇ ਸਾਦੀ ਖੁਰਾਕ ਪਾਣੀ ਪਿਆ ਅੱਛਾ ਲੋਕਾਂ ਨੂੰ ਲਿਖ ਕੇ ਤਾਂ ਹੀ ਹੈ ਨਾ ਪੰਜ ਪੰਜ ਹਜ਼ਾਰ ਦਾ ਦਸ ਵੀਹ ਹਜ਼ਾਰ ਦਾ ਪਰਚਾ ਆਪਾਂ ਪੁੱਤਰ ਪੰਸਾਰੀ ਨੂੰ ਲਿਆਉਣ ਦਵਾਈ ਹੈ ਫਿਰ ਬੜੇ ਸਹੀ ਲੱਗਦੇ ਅੱਛਾ ਸਾਦਾ ਤਾਂ ਨਹੀਂ ਮੰਨਦੇ ਇਹਨਾਂ ਨੂੰ ਦੱਸੇ ਨਾ ਐਂ ਕਰ ਲਓ ਐਂ ਕਰ ਲਓ ਫਰੀ ਜਿਹੜੇ ਦਸ ਟਨ ਲੰਮਾ ਪਰਚਾ ਲਿਖਦੇ ਪੁਰਾਣੇ ਬੰਦਾ ਜਿਹੜਾ ਉਸਤਾਦ ਹੁੰਦੇ ਨਾ ਪੂਰੇ ਪੰਸਾਰ ਦੀ ਦੁਕਾਨ ਹੀ ਲੈ ਛੱਡਦੇ ਹੁੰਦੇ ਇੱਥੋਂ ਸ਼ੁਰੂ ਹੁਣ ਉਹਨੇ ਵਿਚਾਰੇ ਨੇ ਲਿਆਉਣਾ ਦਸ ਵੀਹ ਹਜ਼ਾਰ ਦਸ ਹਜ਼ਾਰ ਦਾ ਜਾਂ ਵੀਹ ਦਾ ਲਿਆਉਣਾ ਲਿਆ ਕੇ ਸਾਹ ਨੂੰ ਦੇਣਾ ਸਾਹ ਨਾਲ ਦੁਆਲ ਮਿਕਸ ਦੀ ਟੱਪੀ ਪੁੱਜ ਕੇ ਪਾਈ ਹੁੰਦੀ ਹੈ ਉਹ ਘੋਲ ਕੇ ਉਹਨਾਂ ਨੂੰ ਚਮਚਾ ਕੱਢ ਕੇ ਦੇ ਦੇਣਾ ਬਾਕੀ ਵਾਪਸ ਦੇ ਕੇ ਪੈਸੇ ਪੁੱਜੇ ਪਾ ਲੈਣਾ ਚੱਕਰਬਾਦੀ ਹੈ ਬਸ ਦਾਦਾ ਦੀ ਅਸੀਂ ਅਲਹਮਦੁਲਿਲਾ ਕਦੇ ਅੱਜ ਤੱਕ ਕਿਸੇ ਕੋਲੋਂ ਪੈਸਾ ਨਹੀਂ ਲਿਆ ਦਵਾਈ ਪਲਾ ਕੇ ਕੋਲੋਂ ਪੱਲਾ ਕਿਸੇ ਨੂੰ ਨਹੀਂ ਆਖਿਆ ਕਿ ਜਾ ਪੁੱਤਰ ਫਲਾਣੀ ਚੀਜ਼ ਲਿਆ ਕੇ ਦੇ ਫਿਰ ਤੈਨੂੰ ਦਵਾਈ ਦਿਆਂਗੇ ਇਹ ਕੋਈ ਬੰਦਾ ਨਹੀਂ ਸਾਨੂੰ ਕਿਹਾ ਸੀ ਸਾਜੀ ਉਹਨੂੰ ਅੱਜ ਕੱਲ੍ਹ ਬੜਾ ਥੱਲੇ ਪਾਇਆ ਚੁੱਪ ਕਰਕੇ ਬੈਠਾ ਤੁਹਾਡਾ ਸ਼ਿਕਰ ਤੋਂ 20 ਸਾਲ ਤੋਂ ਤੁਹਾਡੀ ਖਿਦਮਤ ਕਰਦੇ ਆ ਥੱਲੇ ਪਾਇਆ ਨਹੀਂ ਉਹ ਆਪਣੀ ਮਰਜ਼ੀ ਨੇ ਮੈਂ ਇਹਨੂੰ ਇੱਧਰ ਬੁਲਾਉਣਾ ਤੇ ਆਉਂਦਾ ਨਹੀਂ ਸ਼ਾਕਰ ਸਾਹਿਬ ਆਓ ਇੱਧਰ ਤੋਂ ਥੋੜੇ ਆਪਣਾ ਧਿਆਨ ਖਿਆਲ ਕਰੋ ਯਾਰ ਸ਼ਾਕਰ ਭਾਈ ਆਓ ਨਾ ਤੁਹਾਡੀ ਮਿਹਰਬਾਨੀ ਸ਼ਾਕਰ ਭਾਈ ਤੁਸੀਂ ਕਿੰਨੀ ਦੇਰ ਤੋਂ ਇੱਥੇ ਸ਼ੋਅ ਕਰ ਰਹੇ ਹੋ ਔਰ ਕੀ ਮਾਮਲਾਤ ਨੇ ਦੱਸੋ ਸ਼ਾਕਰ ਭਾਈ 22 ਸਾਲ ਹੋ ਗਏ ਮਿਹਨਤ ਜ਼ਿਆਦਾ ਕਰਦਾ ਹੈ ਸ਼ਾਕਰ ਇਹਦੇ ਅੱਗੋਂ ਇਹਦੇ ਵੀ ਮਾਸ਼ਾਅੱਲਾ ਸਾਜੀ ਵੀ ਕੋਈ ਗੁਰ ਦਿੰਦਾ ਗਾਣ ਕਿ ਨਹੀਂ ਅੱਛਾ ਜੀ ਸਤਾਜੀ ਨਵੇਂ ਦੋਸਤਾਂ ਨੂੰ ਕੋਈ ਪੈਗਾਮ ਕੋਈ ਅੱਛਾ ਗੱਲ ਕੋਈ ਦੱਸਣੀ ਚਾਹੁੰਦੇ ਹੋ ਕੋਈ ਪੈਗਾਮ ਦੇਣਾ ਕਿ ਇਹ ਬਸ ਸ਼ੌਕ ਅੱਛੇ ਤਰੀਕੇ ਨਾਲ ਕਰਨ ਨਾਲ ਲੜਾਈ ਝਗੜਾ ਹੁੰਦਾ ਹੈ ਚੌਕ ਤੋਂ ਬਾਅਦ ਕਿਸੇ ਨੂੰ ਨਹੀਂ ਜਾਂਦਾ ਹਾਂ ਠੀਕ ਹੋ ਜਿਹੜਾ ਜਿੰਦਾ ਉਹ ਇਸ ਕਰਨਾ ਹੁੰਦਾ ਕਬੂਤਰ ਬਣਾ ਡੁੱਬਾ ਜਿਵੇਂ ਉੱਡਦੇ ਨੇ ਉਹ ਮਿੱਟੀ ਵੀ ਵੇਖਦੇ
ਲਈ ਸਾਰੇ ਦੋਸਤ ਫਿਰ ਅੱਲਾ ਹਾਫਿਜ਼ ਕਰੀਏ ਫਿਰ ਕੀ ਹਾਲ ਕਰੋ ਫਿਰ ਗੱਲ ਤੁਸੀਂ ਮੇਰੇ ਕੋਲ ਤਾਂ ਮੁੱਕ ਗਈਆਂ ਨੇ ਸਵਾਲ ਹੁਣ ਬਾਬਾ ਜੀ ਕਰ ਲਏ ਰੇ ਦੋ ਤਿੰਨ ਘੰਟੇ ਦੇ ਹੋ ਗਏ ਨੇ ਹੁਣ ਕਿਤੇ ਵੀ ਸਵਾਲ ਕਰੀਏ ਤੁਹਾਡੇ ਕੋਲ ਹੈ ਤਾਂ ਕੋਈ ਦੱਸ ਦਿਓ ਆਪਣੇ ਕੋਈ ਕਬੂਤਰ ਪਰਵਰੀ ਦਾ ਕੋਈ ਫਨ ਜਾਂ ਕੋਈ ਦਵਾ ਦਾ ਰੂਪ ਦੱਸਣਾ ਚਾਹੁੰਦੇ ਹੋ ਦੋਸਤਾਂ ਨੂੰ ਜਾਂ ਕੋਈ ਐਸੀ ਗੱਲ ਕੋਈ ਬਾਤ ਕਬੂਤਰਬਾਜ਼ੀ ਦੇ ਹਵਾਲੇ ਨਾਲ ਦੱਸੋ ਤੁਸੀਂ ਦੱਸੋ ਅਸੀਂ ਜਿਹੜੇ ਸ਼ਾਗਿਰਦ ਆ ਨਾ ਅਸੀਂ ਸਮਝ ਲਓ ਕਿ ਅਸੀਂ ਇਹਨਾਂ ਦਾ ਸੈਕਿੰਡ ਚਿਹਰਾ ਦੂਸਰਾ ਚਿਹਰਾ ਕੋਈ ਵੀ ਸ਼ਾਗਿਰਦ ਹੁੰਦਾ ਨਾ ਉਹ ਆਪਣੇ ਉਸਤਾਦ ਦਾ ਦੂਸਰਾ ਚਿਹਰਾ ਹੁੰਦਾ ਰਿਸ਼ਤਾ ਉਸਤਾਦੀ ਸ਼ਗਿਰਦੀ ਦਾ ਕਨੈਕਸ਼ਨ ਕਿਉਂਕਿ ਜਦ ਅਸੀਂ ਮੱਲਿਆ ਜੀ ਉਹਨਾਂ ਨੂੰ ਉਹਨਾਂ ਦੀ ਸ਼ਾਇਦ ਚਾਇਸ ਨਾ ਹੁੰਦੀ ਸਾਡੀ ਚਾਇਸ ਸੀ ਅਸੀਂ ਉਹਨਾਂ ਨੂੰ ਮੱਲਿਆ ਤੇ ਸਾਡੇ ਤੇ ਇਸ ਚੀਜ਼ ਦੀ ਪਾਬੰਦੀ ਹੈ ਕਿ ਸਾਡਾ ਉਸਤਾਦ ਜਿਹੜੀ ਗੱਲ ਕਰੇ ਉਹ ਆਕੇ ਜਿਸ ਤਰ੍ਹਾਂ ਦੀ ਕਰੇ ਉਹ ਸਹੀ ਹੈ ਕਿਉਂ ਉਹਨਾਂ ਦਾ ਤਜਰਬਾ ਸਾਡੇ ਨਾਲੋਂ ਜ਼ਿਆਦਾ ਉਹਨਾਂ ਉਹ ਕੁਝ ਵੇਖਿਆ ਜੋ ਅਸੀਂ ਆਈਏ ਤੱਕਿਆ ਵੀ ਨਹੀਂ ਉਹਨਾਂ ਦੀ ਗੱਲ ਇੱਕ ਨੰਬਰ ਹੈ ਹਾਂਜੀ ਹਾਂਜੀ ਸਾਡੀ ਸੈਕਿੰਡ ਹੈ ਜੀ ਬਿਲਕੁਲ ਸਹੀ ਠੀਕ ਹੋ ਗਿਆ ਬਾਕੀ ਗੱਲ ਇਹ ਹੈ ਕਿ ਲੋਕਾਂ ਨੂੰ ਪਗਾਮ ਦੇ ਆਪਣੇ ਆਪ ਦੇ ਖੌਫ ਨਾਲ ਤਾਰੀ ਕਰੋ ਕੋਈ ਕਿਸੇ ਕਿਸਮ ਦਾ ਆਪਣੇ ਆਪ ਨੂੰ ਜਿਹੜਾ ਬੰਦਾ ਆਪਣੇ ਆਪ ਸਿਰ 'ਤੇ ਪਾਏਗਾ ਕਿਸੇ ਚੀਜ਼ ਨੂੰ ਉਹਦੇ ਖੌਫ ਨਾਲ ਉਹ ਬੰਦਾ ਬਿਮਾਰ ਹੋਏਗਾ ਠੀਕ ਹੋ ਹੋਰ ਕੋਈ ਵੇਖੋ ਕਿੰਨੀਆਂ ਬਿਮਾਰੀਆਂ ਉਹਨਾਂ ਨਾਲ ਬੰਦੇ ਮਾਰ ਏਡੀ ਏਡੀ ਵੱਡੀ ਬਿਮਾਰੀ ਜਿਹਦਾ ਇਲਾਜ ਕੋਈ ਨਹੀਂ ਉਹਨਾਂ ਦਾ ਕੋਈ ਜ਼ਿਕਰ ਨਹੀਂ ਹੈਗਾ ਕਿਉਂ ਨਹੀਂ ਜ਼ਿਕਰ ਹੈਗਾ ਕਿਉਂ ਨਹੀਂ ਵਜ੍ਹਾ ਇਹਦਾ ਕਿਉਂ ਜ਼ਿਆਦਾ ਜ਼ਿਕਰ ਹੈਗਾ ਜਿਹਦੇ ਨਾਲ ਬੰਦਾ ਪਤਾ ਹੀ ਨਹੀਂ ਕਿਹੜੀ ਬਿਮਾਰੀ ਹੈ ਪਹਿਲਾਂ ਇਹਨਾਂ ਕਿਹਾ ਜੀ ਬਿਮਾਰੀ ਫੇਫੜਿਆਂ ਨੂੰ ਪੈ ਜਾਂਦੀ ਫੇਫੜੇ ਮੁੱਕ ਜਾਣਗੇ ਇੰਜ ਹੋ ਜਾਏਗਾ ਹੋ ਜਾਏ ਉਹ ਨਹੀਂ ਮੁੱਕੇ ਫਿਰ ਇਹਨਾਂ ਕਿਹਾ ਦਿਲ ਦੀ ਵੀ ਹੋ ਜਾਂਦੀ ਹੈ ਗੁਰਦੇ ਵੀ ਖਰਾਬ ਹੋ ਜਾਂਦੇ ਨੇ ਫਿਰ ਉਹ ਕੀ ਜਿਗਰ ਵੀ ਖਰਾਬ ਹੋ ਜਾਂਦਾ ਮਤਲਬ ਚਲੋ ਜਿਹੜੀ ਵੀ ਬਿਮਾਰੀ ਨਾਲ ਮਰੇਗਾ ਇਸ ਨਾਲ ਨਾ ਨਾਲ ਚੋਰੇ ਨਾਲ ਮਰ ਗਏ ਨਾ ਇਹ ਦੇ ਅਤੇ ਸੰਭੜੇ ਵਾਲ ਸਾਡਾ ਇੰਨੀ ਹਜ਼ਾਰਾਂ ਦੀ ਤਾਦਾਦ ਵਿੱਚ ਵੱਧਦੀ ਹੈ ਇੱਥੇ ਕੋਈ ਵਪਾਰ ਨਹੀਂ ਆਏ ਇੱਥੇ ਕੋਈ ਬੰਦਾ ਬਿਮਾਰ ਹੀ ਨਹੀਂ ਹੋਇਆ ਨਾ ਕੋਈ ਮਰਿਆ ਇਕੱਲਾ ਦਾ ਸ਼ੁਕਰ ਨਹੀਂ ਸਿਰਫ ਡਰਾਮਾ ਸੀ ਯਾਰ ਬੇਟਾ ਠਹਿਰ ਜੇ ਇੱਕ ਤਸਵੀਰ ਲੈਣੀ ਫਿਰ ਚਲੇ ਜਾਣਾ ਇੱਕ ਤਸਵੀਰ ਗਰੁੱਪ ਤਸਵੀਰ ਲੈਣੀ ਹੈ ਸਾਹ ਜੀ ਅੱਲਾ ਹਾਫਿਜ਼ ਕਰੀਏ ਹੁਣ ਠੀਕ ਹੈ ਜੀ ਫਿਰ
उस्ताद मोहतरम इधर देखो अल्लाह बे गुड बाय जी, गुड बाय जी, अल्लाह हाफिज़। कोरोना दे आया मैं।